ਅਸੀਂ ਤਾਂ ਠੋਕਰਾਂ ਠੇਡੇ ਖਾ ਕੇ ਇੱਥੇ ਤੱਕ ਪਹੁੰਚੇ, ਸਾਨੂੰ ਤਾਂ ਕੋਈ ਅੱਗੇ ਨਹੀਂ ਲੈ ਕੇ ਆਇਆ। ਸਾਨੂੰ ਤਾਂ ਸਾਡਾ ਰੱਬ ਜਾਂ ਸਾਡੇ ਮਾਪਿਓ ਦੀਆਂ ਦੁਆਵਾਂ ਇੱਥੇ ਤੱਕ ਲੈ ਆਈਆਂ ਨੇ, ਨਹੀਂ ਤੇ ਕਸਮੇ ਰੱਬ ਦੀ। ਕੁਛ ਲੋਕ ਤੇ ਕੁਛ ਆਪਣੇ ਸਾਨੂੰ ਡੁੱਬਦਾ ਹੋਇਆ ਵੇਖਣਾ ਚਾਹੁੰਦੇ ਸੀ, ਪਰ ਮਾਂ ਨੇ ਇੱਕੋ ਹੀ ਗੱਲ ਦੱਸੀ ਸੀ ਕਿ ਪੁੱਤਰ ਆਪਣੇ ਆਪ ਤੇ ਯਕੀਨ ਰੱਖੀ, ਆਪਣੇ ਰੱਬ ਤੇ ਯਕੀਨ ਰੱਖੀ, ਪਰ ਦੂਜੀ ਗੱਲ ਕਿਸੇ ਦਾ ਮਾੜਾ ਨਾ ਕਰੀ ਮੇਰਾ ਪੁੱਤ, ਤੇਰਾ ਰੱਬ ਤੇਰਾ ਕਦੀ ਨਹੀਂ ਮਾੜਾ ਹੋਣ ਦਿਆ। ਬਾਕੀ ਚੋਰੀ ਮਾਵਾਂ ਕਸਮ ਰੱਬ ਦੀ ਕਦੀ ਝੂਠ ਨਹੀਂ ਮਾਰਦੀ।